ਚਲੋ ਪਿਆਰੀ ਸਾਧ ਸੰਗਤ ਜੀ, ਉਹ ਜਿਹੜੀ ਕਿਰਲੀ ਹੈ, ਹੁਣ ਦੇਖੋ ਮਾਤਾ ਰਾਣੀ ਨੇ ਓਮਕਾਰ ਅੱਗੇ ਅਪੀਲ ਕੀਤੀ ਕਿ ਹੇ ਪ੍ਰਭੂ, ਇਹਦਾ ਰਾਜੇ ਮਹਾਰਾਜੇ ਦਾ ਘਰ ਜਨਮ ਹੋਣਾ ਚਾਹੀਦਾ ਔਰ ਇਨਸੀ ਮਾਨ ਸਚੋਲਾ ਮਿਲਣਾ ਚਾਹੀਦਾ। ਉਹ ਕਿੱਥੇ ਜਾਈਏ ਜਨਮ ਲੈਂਦੀ ਉਹ ਕਿਰਲੀ? ਅਤੇ ਦੇਖੋ ਆਂਦੇ ਰਾਜਾ ਛੁਬਰਸ ਹੈ ਵਿੱਚ ਪਹਾੜ ਦੇ ਮੇਰੇ ਭਗਤੋ ਜੀ, ਉਸ ਘਰ ਲਿਆ ਅਵਤਾ ਤਾਰੋ ਮਈਆ। ਆਂਦੇ ਰਾਜੇ ਨੇ ਪੰਡਿਤ ਹੁਣ ਸੱਦਿਆ ਮੇਰੇ ਭਗਤੋ ਜੀ, ਦੇਖ ਕੰਨੇ ਆਂਦੇ ਪਾਤਾਰੋ ਮਈਆ। ਆਂਦਾ ਏ ਕੰਨਿਆ ਨੀ ਰਾਜਾ, ਰਾਖਨੀ ਮੇਰੇ ਰਾਜਾ ਜੀ, ਆ ਤੇਰੇ ਸਿਰ ਦਾ ਹੀ ਕਾਲ ਤਾਰੋ ਮਈਆ। ਆਂਦਾ ਏ ਕੰਨਿਆ ਨੀ ਰਾਜਾ, ਆ ਰੱਖਣੀ ਮੇਰੇ ਰਾਜਾ ਜੀ, ਇਸ ਨੂੰ ਦਈਏ ਮਾਰ ਤਾਰੋ ਮਈਆ। ਕਹਿੰਦਾ ਰਾ ਕੰਨਿਆ ਮਾਰ ਨਾ ਹੀ ਦੋਸ਼ ਬੜਾ, ਤੇ ਮੇਰਾ ਕੋਲ ਨਰਕ ਹੈ ਵਿੱਚ ਜਾ ਤਾਰੋ ਮਈਆ। ਆਂਦਾ ਹੇ ਰਾਜਨ, ਕੰਨਿਆ ਮਾਰਨਾ ਬੜਾ ਦੋਸ਼ ਹੈ। ਹੇ ਪੰਡਿਤ ਜੀ ਮਹਾਰਾਜ, ਕੰਨਿਆ ਮਾਰਨਾ ਬੜਾ ਦੋਸ਼ ਹੈ, ਕੋਈ ਐਸੀ ਵਿਧੀ ਦੱਸੋ ਜਿਹਦੇ ਨਾਲ ਇਹ ਮਈ ਐਡਾ ਵੱਡਾ ਪਾਪ ਨਹੀਂ ਲੱਗੇ। ਪੰਡਿਤ ਕਹਿੰਦਾ ਕਿ ਰਾਜਾ, ਇਹ ਕੰਨਿਆ ਨੀ ਭਗ ਲਈ ਨੇ, ਕੋਈ ਵੱਡੇ ਹੋਈ ਤੂੰ ਦਾਗ ਲਾਉਣਾ, ਆਹਦਾ ਕੋਈ ਵਿਧੀ ਦੱਸ। ਆਹਦਾ ਜਾ ਫਿਰ ਇਹ ਕੰਮ ਕਰ, ਇੱਕ ਚੰਦਨ ਦਾ ਰੁੱਖ ਵੱਢ, ਇੱਕ ਬਕਸਾ ਬਣਾਈਏ ਤਿਆਰ ਕਰ, ਦੋ ਖਾਨੇ ਬਣਾ, ਇੱਕ ਖਾਨੇ ਮਾਇਆ ਭਾਰ, ਇੱਕ ਖਾਨੇ ਦੇ ਵਿੱਚ ਕੰਨਿਆ ਪਾ ਜਿਹੜੀ ਤੂੰ ਇਹਦੀ ਵਿਆਹ ਸ਼ਾਦੀ ਬਦਲਾਉਣੀ ਹੈ, ਕਿਉਂਕਿ ਅਸੀਂ ਨਦੀ ਵਿੱਚ ਰੋੜੀ ਆ। ਲੈ ਘੁਹਾੜਾ ਰਾਜਾ ਚੱਲਿਆ ਬੜਿਆ ਜੰਗਲ ਵਿੱਚ ਜਾ, ਚੰਦਰ ਰੁੱਖ ਵੱਢ ਕੇ ਰਾਜੇ ਲਿਆ ਸੀ ਬਕਸਾ ਬਣਾ, ਦੋ ਖਾਨੇ ਬਣਾ ਕੇ, ਇੱਕ ਖਾਨੇ 'ਚ ਕੰਨਿਆ ਪਾਈ, ਇੱਕ ਖਾਨੇ 'ਚ ਮਾਇਆ ਭਰੀ, ਚੁੱਕ ਕੇ ਰਾਜਾ ਜਾ ਕੇ ਨਦੀ ਦੇ ਵਿੱਚ ਰੋੜ ਦਿੰਦਾ। ਬਕਸਾ ਰੁੜਦਾ ਕਿੱਥੇ ਚਲਾ ਗਿਆ? ਭੰਭੋਰ ਸ਼ਹਿਰ ਦੀ ਤਰ ਅੱਗੇ ਇੱਕ ਨੀਚ ਸ਼ਹਿਰ ਦਾ, ਉਹਦਾ ਕੰਮ ਆਣ ਕੇ ਘਾਟ ਸਾਫ਼ ਕਰਨਾ ਸਵੇਰੇ ਟਾਈਮ, ਇੱਕ ਪੰਡਿਤ ਉਹਦਾ ਕੰਮ ਆ ਕੇ ਭਜਨ ਕਰਨਾ ਨਹਾ ਧੋ ਕੇ। ਆਪਣੇ ਦੋ ਆਪਣੀ ਆਪਣੀ ਡਿਪਟੀ ਦੇ ਆ ਗਏ, ਉਧਰੋਂ ਬਕਸਾ ਜਿਹੜਾ ਹੀਰੇ ਮੋਤੀਆਂ ਦੀ ਜਰਤ ਜੜੀ ਦੀ ਚਮਕਾਰੇ ਵੱਜਦੇ ਆਵਾ ਕਰਦੇ। ਆਪਣੇ ਜਿਹੜਾ ਨੀ ਆਪਣੇ ਘਰ ਸਾਫ਼ ਕਰ ਰਿਹਾ ਸੀ, ਉਹਦੀ ਨਜ਼ਰ ਪੈ ਗਈ ਉਹ ਭੀਲ ਦੇਖ ਕੇ। ਉਹਨੇ ਆਖਿਆ ਕੋਈ ਬਾਦਸ਼ਾਹ ਨਹੀਂ, ਦੌਲਤ ਆਈ ਹੈ ਰੁੜਦੀ, ਇਹਨੂੰ ਬੰਨੇ ਲਾ ਲੈਂਦੇ। ਜਦੋਂ ਉਹਨੇ ਛਾਲ ਮਾਰੀ, ਉਹ ਪੰਡਿਤ ਨਹਾ ਧੋ ਕੇ ਤਾੜੀ ਲਾ ਕੇ ਬੈਠਾ ਸੀ, ਉਹਦੀ ਤਾੜੀ ਖੁੱਲ੍ਹ ਗਈ। ਉਹਦੀ ਵੀ ਨਜ਼ਰ ਜਦੋਂ ਉਸ ਬਕਸੇ ਵਾਲੇ ਪਾਸੇ ਗਈ, ਉਹਨੂੰ ਵੀ ਤਪ ਭੁੱਲ ਗਿਆ, ਤਪ ਭੁੱਲ ਗਿਆ। ਉਹਨੇ ਆ ਕੇ ਮਾਛਾਂ ਦੀ ਦੌਲਤ ਜਾਂਦੀ ਪਈ ਰੁੜਦੀ, ਲੈ ਗਿਆ ਸਾਰੀ ਇੱਕ ਭੀਲ, ਐਸਾ ਹੀ ਲੈ ਗਿਆ। ਉਹਨੇ ਵੀ ਛਾਲ ਮਾਰਤੀ ਦਰਿਆ ਦੇ ਵਿੱਚ, ਜਦੋਂ ਛਾਲ ਮਾਰੀ ਪਹਿਲਾ ਹੱਥ ਜਾ ਕੇ ਉਹ ਸਹਾਈ ਦਾ ਲੱਗਾ, ਅਤੇ ਦੂਸਰਾ ਹੱਥ ਪੰਡਿਤ ਦਾ ਲੱਗਾ, ਬਕਸਾ ਪਕੜ ਕੇ ਬੰਨੇ ਲਾਇਆ, ਦੋਵਾਂ ਬੰਨ ਆ ਕੇ ਬਾਹਰ ਝਗੜਾ ਪਾ ਦਿੱਤਾ। ਪੰਡਿਤ ਕਹਿੰਦਾ ਵਿਚਲਾ ਮਾਲ ਮੈਂ ਲੈਣਾ, ਅਤੇ ਭੀਲ ਕਹਿੰਦਾ ਵਿਚਲਾ ਮਾਲ ਮੈਂ ਲੈਣਾ। ਹੁਣ ਇੰਨੇ ਚਿਰ ਵਿੱਚ ਧੋਬੀ ਆ ਗਿਆ, ਕਹਿਣ ਲੱਗਾ ਭਰਿਓ ਲੋਕੋ, ਜੇ ਤੁਸੀਂ ਝਗੜਦੇ ਰਹੇ ਇਹ ਮਾਲ ਸਾਰਾ ਸਰਕਾਰੀ ਹੋ ਜਾਣਾ, ਕੋਈ ਬਾਦਸ਼ਾਹ ਦੀ ਦੌਲਤ ਹੈ? ਇਸ ਤਰ੍ਹਾਂ ਕੰਮ ਕਰੋ, ਮੈਂ ਤੁਹਾਡਾ ਝਗੜਾ ਮੰਗਾਉਣਾ, ਖੁਣੇ ਪਾਉਂਦੇ ਹਾਂ, ਜਿਹਦਾ ਬਕਸੇ ਅੰਦਰ ਖੁਣਾ ਜਾਏਗਾ ਵਿਚਲਾ ਮਾਲ ਉਹ ਲੈ ਜਾਏਗਾ, ਜਿਹਦਾ ਬਾਹਰ ਰਹੇਗਾ ਉਹ ਬਾਹਰਲਾ ਮਾਲ ਲੈ ਜਾਏਗਾ। ਜਦੋਂ ਖੁਣੇ ਪਾਏ, ਉਹ ਸਹਾਈ ਦਾ ਖੁਣਾ ਸੀ ਜਿਹੜਾ ਆਪਣੇ
ਬਕਸੇ ਦੇ ਅੰਦਰ ਚਲਾ ਗਿਆ। ਤਾਲਾ ਖੋਲਿਆ, ਦੇਖਿਆ ਵਿੱਚ ਦ੍ਰਿਪ ਜੋਤ ਕੰਨਿਆ ਆਪਣਾ ਅੰਗੂਠਾ ਚੁੰਘਦੀ ਪਈ। ਹੁਣ ਉਹ ਜਿਹੜਾ ਸਹਾਈ ਸੀ ਉਹਦੇ ਘਰ ਔਲਾਦ ਕੋਈ ਨਹੀਂ ਸੀ। ਨੀਚ ਜਿਹੜਾ ਵਿਚਾਰਾ ਬੜਾ ਖੁਸ਼ ਹੋਇਆ, ਉਹਨੇ ਆਖਿਆ ਨਾਲੇ ਤਾਂ ਮਿਲ ਗਈ ਮਾਇਆ, ਨਾਲੇ ਮਿਲ ਗਈ ਹੈ ਕੰਨਿਆ, ਸਾਡੇ ਘਰ ਔਲਾਦ ਕੋਈ ਰੱਬ ਨੇ ਦਿੱਤੀ ਨਹੀਂ, ਇਹਨੂੰ ਲੈ ਚੱਲਦੇ ਹਾਂ ਘਰ, ਪਾਲਣ ਪੋਸ਼ਣ ਕਰਾਂਗੇ, ਜਵਾਨ ਹੋਏ ਗਏ ਆਪਣੇ ਹੱਥੀਂ ਦਾਨ ਕਰ ਦਿਆਂਗੇ। ਲਓ ਜੀ ਹੁਣ ਨੀਚ ਜਿਹੜਾ ਲੈ ਕੇ ਕੰਨਿਆ ਆਪਣੇ ਸ਼ਹਿਰ ਨੂੰ ਜਾ ਰਿਹਾ। ਆਂਦੇ ਪੁੱਤਰੀ ਕਰਕੇ ਉਹਨਾਂ ਨੇ ਐ ਪਾਲੀ ਐ ਮੇਰੇ ਭਗਤੋ ਜੀ, ਐ ਰੁਕਮਾ ਨਾ ਰੱਖੇ ਆਈ ਨਾ ਤਾਰੋ ਮਈਆ। ਆਂਦੇ ਦਿਨ ਦਿਨ ਹੋ ਰਹੀ ਉਹਦੀ ਐ ਪਾਲਣਾ ਮੇਰੇ ਭਗਤੋ ਜੀ, ਐ ਰੁਕਮਾ ਨਾ ਹੋਈ ਐ ਜਵਾਨ ਤਾਰੋ ਮਈਆ। ਪੁੱਤਰੀ ਕਰਕੇ ਪਾਲੀ ਰੁਕਮਣ ਰੱਖਿਆ ਨਾ, ਦਿਨ ਦਿਨ ਹੋ ਰਹੀ ਪਾਲਣਾ ਰੁਕਮਣੀ ਹੋਈ ਜਵਾਨ। ਜਿਹਨਾਂ ਦੇ ਵਿੱਚ ਧੀਆਂ ਜਵਾਨ ਹੋ ਜਾਂਦੀਆਂ, ਮਾਂ ਪਿਓ ਨੂੰ ਫਿਕਰ ਪੈ ਜਾਂਦਾ ਕੋਈ ਚੰਗਾ ਘਰ ਹੋਵੇ, ਚੰਗਾ ਬਾਹਰ ਹੋਵੇ, ਲੜਕਾ ਕੋਈ ਪੜ੍ਹਿਆ ਲਿਖਿਆ ਹੋਵੇ। ਲਓ ਜੀ ਆਪਣੇ ਚੂਹੇ ਨੂੰ ਫਿਕਰ ਪੈ ਗਿਆ ਵੀ ਹੁਣ ਧੀ ਜਵਾਨ ਹੋ ਗਈ ਹੈ, ਇਹਦੇ ਵਾਸਤੇ ਕੋਈ ਚੰਗਾ ਘਰ ਹੋਵੇ, ਚੰਗਾ ਬਾਹਰ ਹੋਵੇ। ਧੀਆਂ ਦਾ ਪਿਆਰ ਬੜਾ ਹੁੰਦਾ ਹੈ, ਪੁੱਤਰਾਂ ਕੋਲ ਧੀਆਂ ਪਿਆਰੀਆਂ ਹੁੰਦੀਆਂ ਨੇ, ਪਰ ਧਾਨ ਬਗਾਨਾ ਹੁੰਦਾ ਹੈ। ਅਤੇ ਲਓ ਜੀ ਜਿਹੜੇ ਵਿਚਾਰ ਕਰਦੇ ਨੇ, ਆ ਧੀਆਂ ਦਾ ਪਿਆਰ ਮਾਰਦਾ ਵੇ ਨਾ ਕੋਈ, ਪੇਸ਼ ਮਾਪਿਆਂ ਦੀ ਜਾਵੇ। ਧੀਆਂ ਦਾ ਪਿਆਰ ਮਾਰਦਾ ਵੇ, ਪੁੱਤਰਾਂ ਦੇ ਨਾਲੋਂ ਤੀਆਂ ਹੁੰਦੀਆਂ ਪਿਆਰੀਆਂ, ਪੁੱਤਰਾਂ ਦੇ ਨਾਲੋਂ ਤੀਆਂ ਦੇ ਹੁੰਦੀਆਂ ਪਿਆਰੀਆਂ। ਗੰਗੇ ਦੇ ਲਾੜ ਲਾਈਏ ਤੁਰ ਜਾਂਦੀਆਂ ਵਿਚਾਰੀਆਂ, ਜਿਹਦੇ ਲਾੜ ਲਾਈਏ ਤੁਰ ਦੇ ਜਾਂਦੀਆਂ ਵਿਚਾਰੀਆਂ। ਆ ਸ਼ਾਮਾਂ ਸ਼ਾਮਾਂ ਰੋਣੀ ਅੱਖੀਆਂ ਜਦੋਂ ਧੀਆਂ ਪਰਦੇਸ ਤੁਰ ਜਾਣਾ, ਧੀਆਂ ਦਾ ਪਿਆਰ ਮਾਰਦਾ ਵੇ ਨਾ ਕੋਈ, ਪੇਸ਼ ਹੁੰਦੀਆਂ ਜਵਾਨ ਤੀਆਂ ਵਿਹੜੇ ਵਿੱਚ ਬਹਿੰਦੀਆਂ, ਹੁੰਦੀਆਂ ਜਵਾਨ ਤੀਆਂ ਵਿਹੜੇ ਵਿੱਚ ਬਹਿੰਦੀਆਂ। ਮਾਪਿਆਂ ਦੀ ਅੱਖਾਂ ਵਿੱਚ ਨੀਂਦਰਾਂ ਨਾ ਪੈਂਦੀਆਂ, ਮਾਪਿਆਂ ਦੀ ਅੱਖਾਂ ਵਿੱਚ ਬੇ ਨੀਂਦਰਾਂ ਨਾ ਪੈਂਦੀਆਂ। ਉਹ ਕਹਿੰਦੇ ਤੀਨੋਂ ਸੁਆਗ ਮਿਲ ਜਾਵੇ, ਧੀਆਂ ਦਾ ਪਿਆਰ ਮਾਰਦਾ ਵੇ ਨਾ ਕੋਈ, ਰੰਗ ਲਿਆ ਦਾਜ ਮਾਪੇ ਧੀਆਂ ਦੇ ਵਿਆਹਣ ਲਈ, ਰੰਗ ਲਿਆ ਦਾਜ ਮਾਪੇ ਬੇ ਧੀਆਂ ਦੇ ਵਿਆਹਣ ਲਈ। ਐ ਸਭ ਕੁਝ ਚੰਗਾ ਦਿੱਤਾ ਧੀਆਂ ਦੇ ਹੰਡਾਉਣ ਲਈ, ਸਭ ਕੁਝ ਚੰਗਾ ਦਿੱਤਾ ਧੀਆਂ ਦੇ ਹੰਡਾਉਣ ਲਈ।
ਆ ਸ਼ਾਮ ਸ਼ਾਮਾਂ ਰੋਣ ਅੱਖੀਆਂ ਵੇ ਜਦੋਂ ਧੀਆਂ ਪਰਦੇਸ ਤੁਰ ਜਾਣਾ, ਧੀਆਂ ਦਾ ਪਿਆਰ ਮਾਰਦਾ ਵੇਹਣਾ ਕੋਈ। ਉਹ ਸਿਆਣੀ ਜਿਹੜੀ ਜਾਣਦੀ ਹੈ ਚੱਜ ਨੂੰ, ਧੀ ਉਹ ਸਿਆਣੀ ਜਿਹੜੀ ਜਾਣਦੀ ਹੈ ਚੱਜ ਨੂੰ, ਸਾਮ ਸਾਮ ਰੱਖ ਦੀਆ ਬਾਬਲੇ ਦੀ ਪੱਗ ਨੂੰ, ਸਾਮ ਸਾਮ ਰੱਖ ਦੀਆ ਵੇ ਬਾਬਲੇ ਦੀ ਪੱਗ ਨੂੰ, ਉਹ ਕਹਿੰਦੀ ਦਾਗ ਨਾ ਹਵਾ ਦਾ ਲੱਗ ਜਾਵੇ, ਧੀਆਂ ਦਾ ਪਿਆਰ ਮਾਰਦਾ ਵੇ ਨਾ ਕੋਈ, ਪੇਸ਼ ਮਾਪਿਆਂ ਦੀ ਜਾਵੇ ਧੀਆਂ ਦਾ ਪਿਆਰ ਮਾਰਦਾ ਵੇ, ਧੀਆਂ ਨਾਲ ਲੋਕੋ ਜਿਹੜੇ ਜ਼ੁਲਮ ਕਮਾਉਂਦੇ ਨੇ, ਧੀਆਂ ਨਾਲ ਲੋਕੋ ਜਿਹੜੇ ਬੇ ਜ਼ੁਲਮ ਕਮਾਉਂਦੇ ਨੇ, ਆਖਰਾਂ ਨੂੰ ਉਹ ਲੋਕੀ ਬੇ ਨਰਕਾਂ ਨੂੰ ਜਾਂਦੇ ਨੇ, ਆਖਰਾਂ ਨੂੰ ਉਹ ਲੋਕੀ ਨਰਕਾਂ ਨੂੰ ਜਾਂਦੇ ਨੇ, ਗਊ ਦਾ ਸਰਾਫ ਲੱਗ ਜਾਵੇ, ਧੀਆਂ ਦਾ ਪਿਆਰ ਮਾਰਦਾ ਵੇ ਨਾ ਕੋਈ, ਪੇਸ਼ ਮਾਪਿਆਂ ਦੀ ਜਾਵੇ ਧੀਆਂ ਦਾ ਪਿਆਰ ਮਾਰਦਾ ਵੇ, ਕਾਰਾ ਸ਼ੇਰਾਂ ਵਾਲੀ ਦਾ ਦਰਬਾਰ ਕੀ ਲਾਓ ਜੀ। ਹੁਣ ਰੁਕਮਣ ਦਾ ਵਿਆਹ ਹੋ ਗਿਆ, ਰੁਕਮਣ ਸਹੁਰੇ ਘਰ ਜਾਂਦੀ ਹੈ, ਮਾਂ ਪਿਓ ਨੂੰ ਜਦੋਂ ਫਿਕਰ ਪਿਆ ਉਹਨਾਂ ਰੁਪਿਆ ਰਮਾਲ ਪੰਡਿਤ ਨੂੰ ਫੜਾਇਆ ਕਿ ਪੰਡਿਤ ਜੀ ਜਾਓ ਜਾ ਕੇ ਰਿਸ਼ਤਾ ਦੇਖ ਕੇ ਆਓ। ਜਾਂਦਾ ਜਾਂਦਾ ਕਿੱਥੇ ਚਲਾ ਗਿਆ, ਹਰੀਪੁਰ ਸ਼ਹਿਰ ਦੇ ਵਿੱਚ। ਕਹਿਣ ਲੱਗਾ ਭਾਈ ਮੈਂ ਕੋਈ ਲੜਕੀ ਦਾ ਰਿਸ਼ਤਾ ਤੈਅ ਕਰਨ ਵਾਸਤੇ ਆਇਆ, ਚੰਗਾ ਘਰ ਹੋਵੇ, ਚੰਗਾ ਬਾਹਰ ਹੋਵੇ, ਲੜਕਾ ਕੋਈ ਪੜ੍ਹਿਆ ਲਿਖਿਆ ਹੋਵੇ ਤਾਂ ਮੈਂ ਰਿਸ਼ਤਾ ਤੈਅ ਕਰਨਾ। ਕਹਿਣ ਲੱਗੀ ਇੱਕੋ ਇੱਕ ਮਾਂ ਦਾ ਪੁੱਤਰ ਹੈ, ਦੋਵੇਂ ਮਾਂ ਪੁੱਤਰ ਰਾਜ ਦਰਬਾਰ ਦੀ ਨੌਕਰੀ ਕਰਦੇ, ਪੜ੍ਹੇ ਲਿਖੇ ਵੀ ਹੈਂਡ ਸੌਖੇ ਬੰਦੇ। ਦੇਖਿਆ ਲੜਕਾ ਪਸੰਦ ਆ ਗਿਆ, ਰੁਪਿਆ ਰਮਾਲ ਤਲੀ ਦੇ ਧਰਿਆ, ਆਖਣ ਲੱਗਾ ਬਈ ਇਕੜਾ ਜੁਮਾ ਛੱਡ ਕੇ ਅਗਲਾ ਜੁਮਾ ਬਰਾਤ ਲੈ ਕੇ ਤੁਸੀਂ ਭੰਬੋਰ ਸ਼ਹਿਰ ਚ ਆ ਕੇ ਸ਼ਾਦੀ ਕਰ ਲਓ। ਰੁਕਮਣ ਨੂੰ ਵਿਆਹ ਕੇ ਆਪਣੇ ਲਾਵਾਂ ਫੇਰੇ ਹੋਈਆਂ, ਆਪਣੇ ਰੁਕਮਣ ਧੀ ਹੈ ਜਿਹੜੀ ਹੈ ਆਪਣੇ ਸਹੁਰੇ ਘਰ ਜਾ ਰਹੀ ਹੈ। ਧੀਆਂ ਰਾਣੀਆਂ ਓਏ, ਧੀਆਂ ਰਾਣੀਆਂ ਆਇਓ ਮੇਰੇ ਦਾਦਿਆ ਰੱਬਾ, ਕਿੰਨੇ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਓਏ, ਆਇਓ ਮੇਰੇ
ਸਾਡਿਆ ਰੱਬਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ ਓਏ ਬੋਲੇ ਓਏ ਛੋਲੇ ਉਹ ਬਾਬਲ ਤੇਰੇ ਮਹਿਲਾਂ ਵਿੱਚੋਂ ਸਤ ਰੰਗੀਆ ਕਬੂਤਰ ਬੋਲੇ ਓਏ ਬਾਬਲ ਤੇਰੇ ਮਹਿਲਾਂ ਵਿੱਚੋਂ ਸਤ ਰੰਗੀਆ ਕਬੂਤਰ ਬੋਲੇ ਓਏ ਲੋਈ ਲੋਈ ਉਹ ਬਾਬਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਕਰਦੇ ਸਨ ਹੋਈ ਓਏ ਉਹ ਬਾਬਲ ਤੇਰੇ ਮਹਿਲਾਂ ਵਿੱਚੋਂ ਤੇਰੀ ਲਾਡੋ ਕਰਦੇ ਸਨ ਹੋਈ ਓਏ ਅਭੀਤਾ ਓਏ ਗੀਤਾ ਕੋਈ ਨਾ ਸਕਿਆ ਵੀਰਾਂ ਨੇ ਡੋਲਾ ਤੋੜ ਕੇ ਅਗਾਨੋ ਕੀਤਾ ਓਏ ਕੋਈ ਨਾ ਸਕਿਆ ਪਾਪੀਆਂ ਨੇ ਡੋਲਾ ਤੋੜ ਕੇ ਆਦਤ ਕੀਤਾ ਓਏ ਜੈ ਕਰਾ ਸ਼ੇਰਾਂ ਵਾਲੀ ਦਾ।